वाहेगुरु जी का खालसा, वाहेगुरु जी की फतेह। बीते समय एक मसला जड़ा काफ़ी सुरखियां में रहा, वो मसला से श्री दरबार साहिब दे लंगर श्री गुरु रामदास विखे हुए सुकियां रोटियां दे कपले दा। अते इस संबंध में श्रोमणी गुरुद्वारा प्रबंधक कमेटी के प्रधान एडवोकेट सरदार हरजिंदर सिंह धामी होना वालों 51 मुलाजमान नूं सस्पेंड कर दिया गया, जिसनों लैके हुण एक प्राइवेट चैनल के पत्रकार वालों कुछ सवाल उठाए गए हैं, जिस वालों ये कहा गया है कि इस पूरे मामले संबंधी रिकॉर्ड उस कोल मौजूद है, तो कुछ दोषियों नूं जान बुझ के रैत दी गई है, उन्होंने नाम जिहड़े ने ओ लिस्ट विचों कट्टे गए ने। की है पूरा मामला, इस बारे असीं विस्तार दे नाल गल करांगे, ते किहड़े मुलाजमां ते कारवाई हुई है, ते सचमुच की कोई रैत दी गई है, इस बारे सच्चाई दसणगे। साडे नाल मौजूद ने श्रोमणी गुरुद्वारा प्रबंधक कमेटी के अमला विभाग के इंचार्ज सरदार गुरनाम सिंह जी। जी सर, वाहेगुरू जी का खालसा, वाहेगुरू जी की फतेह। जिवें कि तुसीं वी अखबारां पढ़ियां, जो भी बीते दिनां विच होया, जो मसला सी, जो सुक्कियां रोटियां दा जां कतला सी सामणे आया, एक्शन लिया गया, हुण जिहड़े सवाल उठाए गए ने, तुसीं वी ओह गल्लां जरूर सुणियां होणगियां कि साडे कोल सारा रिकॉर्ड मौजूद है, जाणबुझ के दोषी जिहड़े ने उहनां नूं रैत दित्ती जांदी है, श्रोमणी कमेटी दा सिस्टम ही इदां दा है, तुसीं इस बारे की कहोगे? वाहिगुरू जी का खालसा, वाहिगुरू जी की फतेह। दास अमला इंचार्ज गुरनाम सिंह मेरे नाल, सरदार तजिंदर सिंह जी ये भी मेरे नाल इंचार्ज ने इस ब्रांच के। बहुत एक किसी प्राइवेट चैनल दे किसी प्राइवेट बंदे नूं मैं कहूँगा कि वह पत्रकार दे वजह जिहड़ी सेवा कर रहा जां की कर रहा वो बोल रहे हैं। सब तो पहला मैं दसा भी जिहड़ा लंगर दी सुक्कियां रोटियां का मसला आया, उहदी दो वारां पड़ताल हो चुकी है जी। पहली पड़ताल दे विच मौके दे उस टाइम ते जिहड़े दो सरदार मनजीत सिंह, सरदार भुपिंदर सिंह स्टोरकीपर समय समय रहा मुअत्तल किए गए जी। मानयोग प्रधान साहब ने नाल ही मुअत्तल करदे आ मौके दे अगों ये फैसला किया कि इहदी मजीद पड़ताल फलैंग विभाग करे। फिर फलैंग विभाग के सैकटरी ने अपने स्टाफ दियाँ कुछ आप नाल जा के इहदी पड़ताल की जी। फिर 1/4/19 तो लैके 31 मार्च 22 तक जी उन्होंने सुक्कियां रोटी की पड़ताल की। ये जो सामने आया मसला है भी श्रोमणी गुरुद्वारा प्रबंधक कमेटी के फ्लाइंग विभाग वालों जनता की गई है गल कि उन्होंने मतलब जो साढ़े को पड़ताल आई है फलैंग की आई है, फलैंग ने लेकिन की होंगे कि जो वक् वक् डिपार्टमेंटा के जिम्मे लंगर के मैनेजर लगे ने उन्होंने नोट्स आई कि गल चली यदि पड़ताल हुई। पहली पड़ताल के जो पड़ताल हुई कुछ समय की उस कुछ शक पिया उन्हां मौके दे जिहड़े बंदयां नूं जिहड़े बंदयां ने स्टोरकीपर मौके दे मौजूद जिम्मेवार हुंदे ने उन्हां नूं दी पड़ताल होई। पड़ताल तो बाद प्रधान साहब ने उहदी उन्हां नूं मुअत्तल सज़ा देंदिआं होइआं मुअत्तल करदिआं सर उस तों जी उन्हां नूं मुअत्तल इस करके करना पैंदा वा कि इस शीट ते जदों इहदी दोवे सिरों पड़ताल होणी है इक दोषी पाए गए उस टाइम ते जी उह मुकम्मल दोषी नहीं पाए जांदे उस टाइम ते उह उन्हां नूं मुअत्तल इस करके कीता जांदा कि इहनां दे काम ते रोक ला दिओ, मतलब मुअत्तल सस्पेंशन नोटिस देवांगे जी ये मुड़ के अगली पड़ताल दे विच विघन ना पावे। सैलरी थोड़ी बहुत मिलती रहती है, सैलरी उहदा जो साढ़े निजम बने 50% दे उह सस्पेंशन अलाउंस नहीं बने उह दिता जांदा पड़ताल दे समय दौरान। पड़ताल जो बंदा मुअत्तल जी अज भी मिल रहा उन्हां जे उन्हां दी हाजरी लगती होगी तो मिलता होगा, तो जे उन्हां दी छुट्टी भेज देणगे घरों तो फिर कख नहीं मिलना, भी बिना तनखा छुट्टी हुंदी जी। उस तो बाद प्रधान साहब के आदेशों अनुसार नवें सिरों मुड़ मुकम्मल पड़ताल जिहड़ी होर भी कराई गई, उहदे विच वड्डा जिहड़ा खुलासा होया कि इन्नियां रोटियां दे पैसे जिहड़े आ फर्म वल्लों जमा नहीं होए जां फर्म वल्लों आए आ ते इत्थे नहीं जमा होए, जो भी उह डिसीजन लैणा अगे सब कमेटी लैणा जी। उहदे विच जिहड़े जिहड़े बंदयां ने रोटियां दी तलाई करवाई, जिन्हां जिन्हां ने उत्थों अंदरों चकवाइयां जां उह कंडा आया, उह कंडे दे विच मौके दे मैनेजर कौन सन, स्टोरकीपर कौन सन, इंस्पैक्टर कौन सन, सुपरवाइजर कौन सन जी, उहनां दी लिस्ट बणी, लिस्ट बन के तो उन्होंने 51 बंदे नूं मुअत्तल किया गया जी। जिहड़े प्राइवेट चैनल वाले एक रिकॉर्ड विखा रहे आ जी उस रिकॉर्ड नूं वेखीए तां मेरे कोल आ फाइल पई आ, मैं कैमरे नूं कहूंगा भी विखा देण जी। इहदे च दो पड़ताल ने चीफ इंस्पैक्टर दी ते इंस्पैक्टरां दी, उस तों बाद चीफ इंस्पैक्टर दे नाल फलैंग विभाग दी जी, ये दो डिपार्टमेंट साढ़े कोल ने, उन्होंने दोवें ने रल के ये पड़ताल की। वह जिहड़ा सरदार पत्रकार मैं तो उन्होंने सत्कार वजो कहूँगा क्योंकि पत्रकार साहब पत्रकार जी करता वो जी, मैं वो वर्डिंग वर्ग वर्डिंग नहीं बोलाँगा जिमें साढ़े मानयोग एक प्रधान साहब न बोल रहा जो कुछ तरह वर्डिंग बोलता, मैं उन्होंने नहीं बोलने तैयार क्योंकि असं गुरु घर बैठे वर्डिंग चंकी नहीं लगती, वो सुन के दुख जरूर लगता बिल्कुल भी बोल तू जरूर, असं नहीं कहते गलत ना गलत गलत ना कह जी, बोल जरूर
पर यह भी सत्कार रख भी इन्हों पंथ ने चुन के इतने मैंबर श्रोमणी कमेटी भेजा तो श्रोमणी कमेटी मैंबर बन तो बाद जनरल इजलास तो निजमान साहब 1925 एक्ट मुताब इनू जिहड़ा इन्हां नूं नुमाइंदगी बहुत प्रधानगी दी वर्ल्ड का प्रधान श्रोमणी कमेटी का वा ना कि एक आम गल कही जाए इत्थे आउण वास्ते बहुत इन्हां नूं संघर्ष करना पैंदा गुरसिखी दे विच आ के अपनी वोट बना के फिर मैंबर बनना पैंदा बड़ा ये लंबा मसला आपां नूं छड्डीए जो मेरा वीरो पत्रकार साहिबान लिस्ट विखा रहा मेरे को जी लिस्ट पुजी आ मेरे को जो रिकॉर्ड फलैंग विभाग का पुजिया यदा कोई वह मेल मेल ही नहीं खाता यदि कोई रिपोर्ट की फोटो कापी उ नहीं गई मतलब कि ओरिजिन जिहड़े नाम दिखाए गए ने ओ कोई नहीं नाम है कुछ दसदे ने पर जिवें ओ कि 8 नंबर विचों गायब ने 13 गायब है 22 23 24 गायब आ मेरे कोल ओ लिस्ट मौजूद नहीं है फाइल दे विच है ओ किते रफ टैप होई आ किते उन्होंने टैप की आ जां रफ उन्हूं किसे ने देती आ ते मैं कह नहीं सकदा ओ उन्हूं असली मन के ते ओ मुद्दा बना के ते साडे ओ संस्था नूं मतलब संस्था की बदनामी कर रहा मैं उहदे नाल बिल्कुल सहमत नहीं हैगा मेरे को रिकॉर्ड मौजूद आ गया और सीरियल नंबर ये उत्ते ला के प्रधान साहब ने फाइल दे फिर साडे कोल साडे डिपार्टमेंट दे विच आई है जी इहदे विच उहदे नाल कोई संबंध नहीं है जी इस केस नूं आपां इक साइड ते रख दिंदे जी अज तक ओह वीर नूं मैं इक बेनती करनी चाहुंदा भी मानयोग हरजिंदर सिंह धामी प्रधान इस वेले मौजूद ने इस तों पहलां बीबी प्रधान इस तों पहलां लौंगोवाल साहब प्रधान जिन्हें भी प्रधान साहब साडे कोल रहे ने उन्हां दे कोल कोई भी बंदे की शिकायत आ गई आ भी आ बंदे ने गलत काम किया बंदे ने चोरी की आ इन्होंने उस वेले फलैंग भेज के इंस्पैक्टर भेज के जिन्हें भी पड़ताल करा के मौके से सज़ा मिलती रही है जी कोई किसी प्रधान ने ढिल नहीं की ना ही सानू मेरे को इतने क्लिस्ट पई आ मौजूद आ साढ़े को वे श्रोमणी गुरुद्वारा प्रबंधक कमेटी 9500 बंदा काम कर रहा जी 9500 बंदा गुरु घर सवेर तो लैके शाम तक शाम तो लैके सवेर तक काम करता वक् वक् ड्यूटियां करता तो जे ये 10 बंदे 70 गुरद्वरे ने साडे कोल उन्होंने अटैच गुरद्वरे होर पा के 100 तो गुरद्वरे टप जाते साडे कोल ते सारयां दी जिम्मेवारी मानयोग प्रधान साहब दी नहीं बन जाती भी एक सेवादार ने कि रोटियां वेचती कि 4 किलो खंड गांह करती तो प्रधान उन्होंने कह रहा भी ये चोरी तू कर बिल्कुल गलत है मैं इन्हां चीज़ों का वीरता बोले शब्दों का खंडन करदा कि ना सानू कोई प्रधान ना कोई मैंबर श्रोमणी गुरुद्वारा प्रबंधक कमेटी ना कोई साडा सैकटरी इंस्पैक्टर कह के भी चोरी करके लिया बिल्कुल नहीं वह कह रहे हिस्से आते हैं जे आते हैं जो जे तो हिस्से आते हैं वो साढ़े को मुलाजम रहा जे तो हिस्सा लेंदा रहा तो सानू स्पैक्ट करे कि मैं हिस्सा लेंदा रहा तो अं तो जवाब दिए भी तू कितें हिस्सा लेंदा रहा जी देखो दुख लगता इतने 30-30 साल तो 32-32 साल तो मेरे वीर इतने बैठे मेरे नाल काम करते हैं मैं कहना तो रिकॉर्ड उन्होंने जो दे रहा वह भी धन्यवाद वो दे ले जिहड़ा उन्हों रिकॉर्ड साडा मजा बंदा करवा रहा जे साडा बंदा करवा दो उहदा भी धन्यवाद पर जे उन्हों रब ने बुद्धि देनी होई तो उन्होंने जंडियाला नहीं लंघन देना उन्हें जंडियाले मोड़ देना भी तू चलिया कित्थे तू आपके घर का काम कर आपे गुरु कर लूगा उत्ते छड्ड दिओ ते उन्हों अहीं उन्हों कुछ नहीं आंदे जींदा रहे ओ पाले बच्चे उन्हों को जे उन्हों को उन्हों उत्थे कोई लालच मिलता तो जावे कोई गल नहीं आपे परमात्मा कर दूगा सानू गुरु दे भरोसा कि जिहड़ा बंदा गलत करता साडे प्रधान ने साडे सैकटरी ने साडे एग्जैक्टिव मैंबर ने कभी बख्शिया नहीं हैगा हाँ ये जरूर आ भी कई तरह के कि हालात बन जाते हैं मान लो बंदे नूं साल हो गया मौतल कि मतलब वो घरे कोई प्रॉब्लम आ गई कोई बच्चे नूं प्रॉब्लम आ गई कोई कोई डैथ हो गई जां उहदे कोई इहो जी प्रॉब्लम आ गई तो उहदे ते थोड़ा बहुत तरस करके उहनूं जुर्माना ला के जां उहनूं कितें उहनूं 2 इंक्रीमेंटा करके जो भी मतलब सज़ा लग सकती उहनूं जिन्नी सज़ा दित्ती जा दे के सर संभाल होया होगा पर उहदे जे जिहड़ा उहने चोरी की है उहदे पैसे उहनूं डबल पै होणगे जां सिंगल पै होणगे यह नहीं है कि जो 100 रुपये चोरी की तो उन्हें नड़ीनवे जमा की नहीं 100 का समेत ब्याज कर 110 भावें जमा किए उन्हें मतलब भी 99 नहीं जमा हो सकते जी जी उस तो गल सब तो वड्डी मैं आप जी बेनती करनी चाहना उस पत्रकार भी हाथ जोड़ के बेनती करनी चाहना भी भाई जान इत्थे रहना पंजाब दे विच जिथे मर्जी जा बोल सच सच बोल भी सत्कार ना बोल वह जवाब दे दें जी तू भी तो सवीर साडे चो ही हाँ साड़ी उम्र तो होगा साढ़े तो 4 साल छोटा होगा पर मैं उन्होंने हाथ जोड़ के इस करके बेनती करदा ये पंथक बंदे ने यह सानू कदे चोरी कर नहीं आते हूँ मैं तो अज कौन ब्रांच पता किया है भी जो प्रधान साहब अपनी गड्डी वरतते रहे तो श्रोमणी तेल आपके कोलों पाते तो जे सवेरे घरों निकलते होशियारपुर तो अमृतसर अमृतसर तो होर कि
ਜੇ ਮੈਨੂੰ ਜਿਆਦਾ 3500 ਤੋਂ 4500 ਤੱਕ ਤੇਲ ਜਲ ਜਾਂਦਾ ਉਹ ਰੋਜ਼ ਦਾ ਉਹਦਾ ਜੀ ਬਿਲਕੁਲ ਕੋਈ ਨਾ ਕੋਈ ਜਿਹੜਾ ਪ੍ਰੋਗਰਾਮ ਉਹ ਅਟੈਂਡ ਕਰਦੇ ਰਹਿੰਦੇ ਅੱਜ ਸਵੇਰੇ ਆਏ ਹੋ ਜੀ ਸਵੇਰੇ ਆਏ ਤਾਂ ਬਸ ਹੁਸ਼ਿਆਰਪੁਰੋਂ ਗੱਡੀ ਚੱਲ ਕੇ ਆਈਆਂ ਹੁੰਗੀਆਂ ਹੁਸ਼ਿਆਰਪੁਰੋਂ ਵਾਪਸ ਵੀ ਜਾਣੀ ਹੁਣ ਇਹ ਨਹੀਂ ਪਤਾ ਹੁਸ਼ਿਆਰਪੁਰ ਨੂੰ ਗਿਆ ਕਿ ਪਠਾਨਕੋਟ ਨੂੰ ਗਿਆ ਕਿ ਕਿਧਰ ਨੂੰ ਜਿੱਥੇ ਉਹਨਾਂ ਦਾ ਪ੍ਰੋਗਰਾਮ ਹੋਵੇਗਾ ਪੰਥਕੀ ਪ੍ਰੋਗਰਾਮ ਹੋਵੇਗਾ ਹੋਰ ਵਿਆਹ ਸ਼ਾਦੀਆਂ ਦੇ ਤੇ ਉਹ ਤੁਰੇ ਨਹੀਂ ਫਿਰਦੇ ਜਾਓ ਹੋਰ ਕਿਤੇ ਚਲੇ ਤੁਰੇ ਫਿਰਦੇ ਆ ਇਸ ਕਰਕੇ ਜਿਹੜਾ ਬੰਦਾ ਆਪਦੀ ਗੱਡੀ 'ਚ ਤੇਲ ਨਹੀਂ ਪਾਉਂਦਾ ਚੋਰੀ ਸਾਨੂੰ ਕਿਉਂ ਕਹੂ ਕਰਨ ਨੂੰ ਜੀ ਇਹ ਨਹੀਂ ਵੀ ਇਹ ਨਾ ਸਾਨੂੰ ਵੀ ਕਦੀ ਬੀਬੀ ਜਗੀਰ ਕੌਰ ਨੇ ਕਿਹਾ ਜੀ ਨਾ ਸਾਨੂੰ ਕਦੀ ਲੌਂਗੋਵਾਲ ਸਾਹਿਬ ਨੇ ਕਿਹਾ ਨਾ ਸਾਨੂੰ ਕਦੀ ਮੱਕੜ ਸਾਹਿਬ ਨੇ ਕਿਹਾ ਨਾ ਸਾਨੂੰ ਬਡੂੰਗਰ ਸਾਹਿਬ ਨੇ ਕਿਹਾ ਤੇ ਸਾਨੂੰ ਕਿਸੇ ਨੇ ਨਹੀਂ ਕਿਹਾ ਤੁਸੀਂ ਚੋਰੀ ਕਰਕੇ ਦਿਓ ਤੁਹਾਨੂੰ ਕਿੰਨੇ ਸਾਲ ਹੋ ਗਏ ਇੱਥੇ ਮੈਨੂੰ ਇੱਥੇ 30ਵਾਂ ਸਾਲ ਜਾ ਰਿਹਾ ਜੀ ਜੀ ਗੁਰੂ ਰਾਮਦਾਸ ਦੀ ਕਿਰਪਾ ਨਾਲ ਮੈਂ ਸਾਰਾ ਦਫ਼ਤਰ ਦੇ ਵਿੱਚ ਸਮਾਂ ਲਗਾਇਆ ਵੱਖ-ਵੱਖ ਪੋਸਟਾਂ ਤੇ ਮੈਨੂੰ ਦਾਸ ਨੂੰ ਸੇਵਾ ਕਰਨ ਦਾ ਮੌਕਾ ਮਿਲਿਆ ਮੈਂ ਕੀਤੀ ਹੈ ਜੀ ਪਰ ਮੈਨੂੰ ਇਸ ਦੇਖੋ ਆਪਾਂ ਬਾਹਰ ਸਟੇਟ ਨਹੀਂ ਜਾਂਦੇ ਜੀ ਪੰਜਾਬ ਦੇ ਪੱਤਰਕਾਰਾਂ ਦੀ ਗੱਲ ਕਰਦੇ ਆਂ ਇੱਥੇ ਇੱਕ ਸਰਦਾਰ ਚਰਨਜੀਤ ਸਿੰਘ ਨਾਂ ਦਾ ਪੱਤਰਕਾਰ ਆ ਪਰ ਉਹਦੀ ਵਰਡਿੰਗ ਵੀ ਕਦੀ ਇਸ ਤਰ੍ਹਾਂ ਦੀ ਨਹੀਂ ਬੋਲੀ ਪ੍ਰਧਾਨ ਮਾਨਯੋਗ ਪ੍ਰਧਾਨ ਸਾਹਿਬ ਆ ਇਹਨਾਂ ਨੂੰ ਜੀ ਨਾ ਸਾਨੂੰ ਨਾ ਸਾਡੇ ਦਫ਼ਤਰ ਨੂੰ ਖਬਰ ਉਹਨਾਂ ਲਾਉਣ ਦਾ ਕੰਮ ਆ ਉਹ ਖਬਰ ਲਾ ਰਹੇ ਆ ਅੱਜ ਵੀ ਲਾ ਰਹੇ ਆ ਪਰ ਉਹ ਇਸ ਤਰ੍ਹਾਂ ਦੀ ਕੋਈ ਵਰਡਿੰਗ ਨਹੀਂ ਬੋਲੀ ਸ਼ਬਦਾਵਲੀ ਜਿਹੜੀ ਉਹਦੀ ਮਰਿਆਦਾ ਜਿਹੜੀ ਉਹਨੇ ਮੋਚਾਰੇ ਨੇ ਮੜੀ ਜੇ ਅਸੀਂ ਸੋਸ਼ਲ ਮੀਡੀਆ ਉਹਨਾਂ ਸਰਦਾਰ ਚਰਨਜੀਤ ਸਿੰਘ ਇੱਥੇ ਮਿਲਦੇ ਸਾਨੂੰ ਨਹੀਂ ਦਫ਼ਤਰ ਚ ਅੱਜ ਕੱਲ ਆਉਂਦੇ ਤੇ ਨਾ ਹੋਣ ਵੱਖਰੀ ਗੱਲ ਉਹਨਾਂ ਦੇ ਕੋਈ ਆਪਣੇ ਹੋਊਗੀ ਜਾਂ ਕੋਈ ਗੱਲ ਹੋ ਮੈਂ ਉਹਨਾਂ ਨੇ ਕਹਿੰਦਾ ਮੈਂ ਉਹਦਾ ਸਤਿਕਾਰ ਕਰਦਾ ਲੇਕਿਨ ਉਹਨਾਂ ਨੇ ਵੀ ਕਦੀ ਵਰਡਿੰਗ ਇਸ ਤਰ੍ਹਾਂ ਦੀ ਨਹੀਂ ਬੋਲੀ ਜੇ ਇਸ ਤਰ੍ਹਾਂ ਦਾ ਵੀਰ ਸਾਡਾ ਬੈਠਾ ਪਟਿਆਲੇ ਤੋਂ ਬੋਲਦਾ ਕਿ ਕਿੱਥੋਂ ਬੋਲਦਾ ਮੈਂ ਤਾਂ ਉਹਨੂੰ ਹੱਥ ਜੋੜ ਕੇ ਬੇਨਤੀ ਕਰਦਾ ਮੈਂ ਉਹਦੀ ਵਰਡਿੰਗ ਸੁਧਾਰ ਕੋਈ ਗੱਲ ਨਹੀਂ ਜੇ ਸਾਡੇ ਬੰਦਿਆਂ ਨੇ ਚੋਰੀ ਕੀਤੀ ਆ 9000 ਬੰਦਿਆਂ ਦੇ ਵਿੱਚੋਂ ਜੇ 5 10 ਬੰਦੇ 20 ਬੰਦੇ ਕਰਪਟ ਨੇ ਹੁਣ ਆਪਣੀ ਵਰਡਿੰਗ ਜੀ ਉਹ ਕਹਿ ਰਹੇ ਨੇ ਕਿ 51 ਬੰਦਿਆਂ ਦੇ ਵਿੱਚੋਂ 51 ਦੋਸ਼ੀ ਨਹੀਂ ਜੀ ਪ੍ਰਧਾਨ ਜੀ ਨੇ ਫਾਹੇ ਲਾ ਦਿੱਤੇ ਆ ਜੀ ਬਿਲਕੁਲ ਠੀਕ ਆ ਪ੍ਰਧਾਨ ਜੀ ਨੂੰ ਵੀ ਫਾਹੇ ਲਾਉਣ ਦਾ ਮੌਕਾ ਇਸ ਕਰਕੇ ਮਿਲਿਆ ਵੀ ਅਸੀਂ ਗਲਤੀਆਂ ਗੇਲੀਆਂ ਕੀਤੀਆਂ ਜੀ ਸਾਫ਼ ਹੁੰਦਾ ਚ ਜੀ ਚੋਰੀ ਨਹੀਂ ਸਾਫ਼ ਸਾਰਿਆਂ ਦੀ ਸਾਫ਼ ਹੁੰਦੀ ਮੈਂ ਮੰਨ ਗਿਆ ਜੀ ਅੱਗੋਂ ਸਬ ਕਮੇਟੀ ਬਣ ਗਈ ਆ ਅੰਦਰ ਕਮੇਟੀ ਨੇ ਬਣਾਈ ਆ ਅੰਦਰ ਕਮੇਟੀ ਦੇ ਆਦੇਸ਼ਾਂ ਅਨੁਸਾਰ ਮਾਨਯੋਗ ਪ੍ਰਧਾਨ ਸਾਹਿਬ ਨੇ ਪੰਜ ਮੈਂਬਰਾਂ ਦੀ ਸਬ ਕਮੇਟੀ ਬਣ ਗਈ ਇੱਕ ਮੀਟਿੰਗ ਉਹਦੀ ਹੋ ਗਈ ਆ ਕੇਸ ਉਹਨਾਂ ਵਾਚ ਲਿਆ ਅੱਗੋਂ ਮੀਟਿੰਗ ਉਹਦੀ ਰੱਖੀ ਆ ਥੋੜੇ ਦਿਨਾਂ ਤੱਕ ਅੱਗੋਂ ਵਿਚਾਰ ਹੋਣੀ ਵੀ ਕਿਹੜੇ ਕਿੰਨੇ ਦੋਸ਼ੀ ਆ ਕਿੰਨੇ ਦੋਸ਼ੀ ਆ ਕਿੰਨੇ ਨਹੀਂ ਦੋਸ਼ੀ ਜਿਹੜੇ ਦੋਸ਼ੀ ਹੋਣਗੇ ਉਹਨਾਂ ਨੂੰ ਉਹ ਸਜ਼ਾ ਮਿਲੂਗੀ ਜਿਹਦਾ ਜੀ ਅਣਗਹਿਲੀ ਹੋਵੇ ਉਹਨਾਂ ਨੂੰ ਸਜ਼ਾ ਉਨੀ ਮਿਲੂਗੀ ਇਹ ਤਾਂ ਹੈ ਨਹੀਂ ਵੀ ਪ੍ਰਧਾਨ ਸਾਹਿਬ ਨੇ ਤਾਂ ਇਹਨਾਂ ਦੀ ਕਹਿਣ ਦੇ ਅਨੁਸਾਰ ਪ੍ਰਣਾਲੀ ਅਨੁਸਾਰ ਮੁਅੱਤਲ ਕਰਤੇ ਮੁਅੱਤਲ ਕਰਨਾ ਫਰਜ਼ ਬਣਦਾ ਵੀ ਹੈਗਾ ਪ੍ਰਧਾਨ ਦਾ ਜੀ ਕਿਉਂਕਿ ਜੇ ਮੁਅੱਤਲ ਨਹੀਂ ਕਰਦਾ ਤਾਂ ਪੜਤਾਲ ਨਹੀਂ ਮੁਕੰਮਲ ਜੇ ਹੁੰਦੀ ਆ ਜੀ ਉਹਨਾਂ ਨੂੰ ਉਸ ਤਰੀਕੇ ਦੀ ਸਜ਼ਾ ਦਿੱਤੀ ਜਾਂਦੀ ਕਿ ਉਹ ਕਹਿੰਦਾ ਜੀ ਮੈਨੂੰ ਸ਼ਰਤਾ ਸ਼੍ਰੋਣੀ ਗੱਡੀ ਦਾ ਰਿਕਾਰਡ ਮਿਲਿਆ ਜੀ ਉਹਦੀ ਗੱਲ ਨਾਲ ਸਹਿਮਤ ਹੋ ਜਾਂਦੇ ਆ ਤੇ ਜਿਸ ਮੇਰੇ ਵੀਰ ਨੇ ਜੇ ਮੇਰੇ ਅਧਿਕਾਰੀ ਨੇ ਜਿਸ ਕਰਮਚਾਰੀ ਨੇ ਜਿਸ ਸੇਵਾਦਾਰ ਨੂੰ ਦਿੱਤਾ ਤੇ ਉਹਨੇ ਆਪਦੇ ਕੋਲ ਟਾਈਪ ਕਰਕੇ ਦੇ ਦਿੱਤਾ ਹੋਊਗਾ ਉਹਦੇ ਘਰੇ ਕੰਪਿਊਟਰ ਹੋ ਸਕਦਾ ਉਹ ਦਫ਼ਤਰ ਦੇ ਵਿੱਚ ਕੰਪਿਊਟਰ ਲਗਾ ਕੇ ਤੇ ਮੈਨੂੰ ਨਹੀਂ ਪਤਾ ਉਹ ਜਿਹੜਾ ਉਹਨੇ ਦਿੱਤਾ ਮੈਂ ਉਹਨੂੰ ਮਤਲਬ ਇਹਦੇ ਨਾਲੋਂ ਅਲੱਗ ਸਮਝਦਾ ਅਲੱਗ ਆ ਹੈ ਹੀ ਅਲੱਗ ਆ ਤੇ ਉਹਦੀ ਲਿਸਟ ਦੇ ਵਿੱਚ ਨਹੀਂ ਹੈਗੀ ਜੀ ਦੂਜੀ ਗੱਲ ਉਹਨਾਂ ਨੇ ਗੱਲ ਕੀਤੀ ਆ ਕਿ ਸੁਖਚੈਣੇ ਵਾਲੇ 200 ਕੁਇੰਟਲ ਕਣਕ ਚੋਰੀ ਹੋਈ ਹੈ ਜੀ ਇਹ ਵੀ ਕਾਫੀ ਮਸਲਾ ਸੀਗਾ ਕਿ ਮੈਨੇਜਰ ਜਿਹੜੇ ਨੇ ਉਹ ਆਪ ਹੀ ਕਣਕ ਵੇਚ ਦਿੰਦੇ ਨੇ ਫਿਰ ਉਹਨਾਂ ਦਾ ਰਿਕਾਰਡ ਨਹੀਂ ਹੁੰਦਾ 200-250 ਕੁਇੰਟਲ ਜਿਹੜੀ ਆ ਕਣਕ ਗੁਰਦੁਆਰਾ ਵਿੱਚ ਜਿਹੜੀ ਆ ਉਹ ਗਾਇਬ ਹੀ ਹੋ ਜਾਂਦੀ ਆ ਮੇਰੇ ਕੋਲ ਫਾਈਲ ਪਈ ਆ ਜੀ ਉਹ ਪੜਤਾਲੀ ਕਢਾ ਲਈ ਆ ਜੀ ਜਦੋਂ ਇਹ ਕਣਕ ਕਾਰ ਸੇਵਾ ਵਾਲੇ ਬਾਬਿਆਂ ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂ ਸੁਖਚੈਣਿਆ ਸਾਹਿਬ ਗੁਰਦੁਆਰੇ ਦੇ ਨਾਲ ਇੱਕ ਗੁਰਦੇਰਾ ਬਣਿਆ ਜੀ ਬਾਬੇ ਕਾਰ ਸੇਵਾ ਵਾਲਿਆਂ ਦਾ ਬਾਹਲੇ ਜਿਹੜੇ ਕਾਰ ਸੇਵਾ ਵਾਲੇ ਡੇਰਿਆਂ ਵਾਲੇ ਬਾਬੇ ਨੇ ਉਹ ਜਦੋਂ ਕਣਕ ਦਾ ਸੀਜ਼ਨ ਜਾਂ ਝੋਨੇ ਦਾ ਸੀਜ਼ਨ ਆਉਂਦਾ ਦੁਆਬੇ ਦੇ ਵਿੱਚ ਤੇ ਮਕਈ ਦਾ ਸੀਜ਼ਨ ਵੀ ਆਉਂਦਾ ਜਦੋਂ ਮਕਈ ਪੱਕਦੀ ਜੀ ਉਹ ਗੁਰੂ ਘਰ ਦੀਆਂ ਇਮਾਰਤਾਂ ਵਾਸਤੇ ਗੁਰੂ ਕੇ ਲੰਗਰਾਂ ਵਾਸਤੇ ਆਪਣੇ ਡੇਰੇ ਵਾਸਤੇ ਡੇਰੇ ਦੇ ਵਿੱਚ ਉਹ ਗ੍ਰਾਈ ਕਰਦੇ ਆ ਗ੍ਰਾਈ ਕੀਤੀ ਉਹਨਾਂ ਨੇ ਗ੍ਰਾਈ ਕਰਕੇ ਡੇਰੇ 'ਚ ਕਣਕ ਰੱਖੀ ਜਿੱਥੇ ਵੀ ਰੱਖੀ ਪੜਤਾਲ ਦੇ ਵਿੱਚ ਆਉਂਦਾ ਅਤੇ 26 ਕੁਇੰਟਲ 82 ਕਿਲੋ ਕਣਕ ਜਿਹੜੀ ਸੀ ਬਾਬਿਆਂ ਨੇ ਮੰਡੀ ਦੇ ਵਿੱਚ ਵੇਚੀ ਉਹਦਾ ਪ੍ਰਧਾਨ ਸਾਹਿਬ ਦੇ ਨੋਟ 'ਚ ਆਇਆ ਪ੍ਰਧਾਨ ਸਾਹਿਬ ਨੇ ਪੜਤਾਲ ਕਰੀ ਉਸ ਵੇਲੇ ਦੇ ਪ੍ਰਧਾਨ ਸਾਹਿਬ ਨੇ ਉਦੋਂ ਧਾਮੀ ਨਹੀਂ ਸੀ ਹੋਰ ਪ੍ਰਧਾਨ ਸਾਹਿਬ ਸੀ ਪੜਤਾਲ ਕਰਵਾਈ ਪੜਤਾਲ ਦੇ ਵਿੱਚ ਸਾਬਤ ਹੋਇਆ ਵੀ ਬੱਬੇ ਕਾਰ ਸੇਵਾ ਵਾਲਿਆਂ ਨੇ ਗੁਰਦੁਆਰਾ ਸਾਹਿਬ ਸੁਖਚੈਣਿਆਂ ਦੇ ਨਾਂ 'ਤੇ ਗ੍ਰਹੀ ਕੀਤੀ ਹੈ ਜੀ ਕਰਨੀ ਤਾਂ ਗੁਰਦੁਆਰਾ ਸਾਹਿਬ ਕਿਉਂਕਿ ਕਾਰ ਸੇਵਾ ਉਹਨਾਂ ਦੀ ਚੱਲਦੀ ਉੱਥੇ ਆ ਜੀ ਤੇ ਫਿਰ ਤੇ ਉਹਨਾਂ ਨੂੰ ਗੁਰਦੁਆਰੇ ਦਾ ਨਾਂ ਤਾਂ ਲੈਣਗੇ ਜੀ ਡੇਰੇ ਦਾ ਨਾਂ ਲੈਣਗੇ ਨਹੀਂ ਜੀ ਤੇ ਉਹ ਉਹਨਾਂ ਨੇ ਕਣਕ ਜਿਹੜੀ 26 ਕੁਇੰਟਲ 82 ਕਿਲੋ ਮੰਡੀ ਦੇ ਵਿੱਚ ਵਿਕਰੀ ਕੀਤੀ ਸੀ ਤੇ ਵਿਕਰੀ ਕਰਨ ਤੋਂ ਬਾਅਦ ਸਾਬਤ ਹੋਇਆ ਵੀ ਜੇ 26 ਕੁਇੰਟਲ ਕਣਕ ਗੁਰਦੁਆਰਾ ਸਾਹਿਬ ਜਮ੍ਹਾਂ ਹੁੰਦੀ ਇਹ ਮੈਨੇਜਰ ਨੂੰ ਦੇ ਨਹੀਂ ਸਕਦੇ ਕਿਉਂਕਿ ਗ੍ਰਾਈ ਤਾਂ ਉਹਨਾਂ ਕੀਤੀ ਜੇ ਸਾਡੇ ਇੱਕ ਦੋ ਸੇਵਾਦਾਰ ਉਹਨਾਂ ਦੇ ਨਾਲ ਬਾਬਿਆਂ ਨਾਲ ਚੱਲ ਜਾਂਦੇ ਹੋਣਗੇ ਹੁਣ ਉਹਨਾਂ ਨਾਲ ਬਾਬਿਆਂ ਨਾਲ ਪਿਆਰ ਹੋ ਸਕਦਾ ਸੇਵਾਦਾਰਾਂ ਨਾਲ ਜੇ ਰਾਤ ਦੀ ਡਿਊਟੀ ਕੀਤੀ ਦਿਨੇ ਬਾਬਿਆਂ ਨਾਲ ਸੇਵਾ ਕਰ ਲੈਂਦੇ ਹੋਣਗੇ ਜੀ ਸੇਵਾ ਤਾਂ ਕਰ ਹੀ ਸਕਦਾ ਨਾ ਬੰਦੇ ਬਾਬਿਆਂ ਨਾਲ ਫਿਰ ਵੀ ਉਸ ਬੰਦੇ ਨੂੰ ਜਿਹੜਾ ਮੌਕੇ ਦਾ ਮੈਨੇਜਰ ਸੀ ਦਿਲਬਾਗ ਸਿੰਘ ਉਹਦੇ ਕੋਲ 26 ਕੁਇੰਟਲ 82 ਕਿਲੋ ਦੇ ਪੈਸੇ ਜਮ੍ਹਾਂ ਹੋਏ ਫਿਰ ਉਹ ਮਤਲਬ ਉਹਨੂੰ ਜੁਰਮਾਨਾ ਵੀ ਹੋਇਆ
ਵੀ ਤੇਰੀ ਨਗੇਲੀ ਸਾਹਿਬ ਮੰਨ ਲੈਂਦੇ ਤੂੰ ਵੀ ਤੂੰ ਬਾਬੇ ਨਾ ਕਰਨ ਤੋਂ ਬਾਬੇ ਰੋਕ ਤੇ ਸਕਦੇ ਨਹੀਂ ਜੀ ਚਲੋ ਉਹਨਾਂ ਨੇ ਕਾਰ ਸੇਵਾ ਵਾਲਿਆਂ ਵੱਲੋਂ ਗ੍ਰਾਈ ਕੀਤੀ ਗਈ ਹੈ ਤੇ ਉਹਨਾਂ ਕਾਰ ਸੇਵਾ ਨਾਲ ਗ੍ਰਾਈ ਕੀਤੀ ਗਈ ਹੈ ਜੀ ਉਹਦਾ ਨਾਮ ਹੈ ਹਰਜੀਤ ਸਿੰਘ ਨਾਂ ਦਾ ਬੰਦਾ ਵਾ ਮਤਲਬ ਵੀ ਜਿਹੜਾ ਉਹਨਾਂ ਦਾ ਬਾਬਿਆਂ ਦਾ ਕਾਰ ਸੇਵਾ ਵਾਲਾ ਦਾ ਸੀ ਤੇ ਉਹਦੇ ਮੁਤਾਬਕ 26 ਕੁਇੰਟਲ 82 ਕਿਲੋ ਕਣਕ ਜਿਹੜੀ ਵਿਕਰੀ ਕੀਤੀ ਗਈ ਆ ਬਾਬਿਆਂ ਵੱਲੋਂ ਜੀ ਤੇ ਇਸ ਬੰਦੇ ਨੂੰ ਉਸ ਦੋਸ਼ ਦੇ ਵਿੱਚ ਵੀ ਬਣਦੀ ਕਣਕ ਦੀ ਰਕਮ ਜਿਹੜੀ ਆ ਗੁਰਦਾਸ ਸਾਹਿਬ ਫੰਡਾਂ ਵਿੱਚ ਜਮ੍ਹਾਂ ਕਰਵਾਇਆ ਕਰਵਾਉਂਦਿਆਂ ਵੱਖਰਾ 20000 ਰੁਪਏ ਜਿਹੜਾ 200 ਕੁਇੰਟਲ ਵਾਲਾ ਵਿੱਚ ਕੋਈ 200 ਕੁਇੰਟਲ ਦਾ ਮਸਲਾ ਹੀ ਨਹੀਂ ਵਿੱਚ ਹੈਗਾ ਕਦੇ ਉਹ ਵੀ ਬਾਬੇ ਕਾਰ ਸੇਵਾ ਉਹ ਵੀ ਕਾਰ ਸੇਵਾ ਨੇ ਕੀਤਾ ਜੀ ਸਿੰਘ ਨਾਂ ਦਾ ਬੰਦਾ ਬਾਬੇ ਸੇ ਬਾਬਿਆਂ ਦਾ ਗਾਂ ਪਟਿਆਲਿਆਂ ਦੀ ਸੇਵਾ ਵਾ ਤੇ ਉਹਨਾਂ ਨੇ ਗਾਂ ਜਿਹੜੇ ਆਪਣੇ ਅਹਿਲਕਾਰ ਰੱਖੇ ਹੁੰਦੇ ਉਹਨਾਂ ਦੇ ਗਾਂ ਜਥੇਦਾਰ ਹੁੰਦੇ ਨੇ ਜੀ ਉਹ ਇਹਦੇ ਵੇਖੋ ਤੁਸੀਂ ਸਿਆਣੇ ਜੇ ਮੈਨੂੰ ਪਿੰਡਾਂ ਦੇ ਵਿੱਚ ਵਿਚਰਦੇ ਜੇ ਸ਼ਹਿਰਾਂ 'ਚ ਵਿਚਰਦੇ ਜੇ ਜਦੋਂ ਵੀ ਇਹ ਸੰਗਤਾਂ ਜਦੋਂ ਵੀ ਫਸਲ ਆਉਂਦੀ ਆ ਸਾਰੇ ਕਾਰ ਸੇਵਾ ਵਾਲੇ ਨਹੀਂ ਮੈਨੂੰ ਕਿਹਾ ਹੈਦਾ ਮੈਂ ਜਿੰਨੇ ਕੋਈ ਕਾਰ ਸੇਵਾ ਵਾਲੇ ਮੈਂ ਵੇਹਣਾ ਉਹ ਗ੍ਰਾਈ ਗੁਰੂ ਕੇ ਇਮਾਰਤਾਂ ਵਾਸਤੇ ਕਰਦੇ ਨੇ ਤੇ ਕਰਨੀ ਵੀ ਚਾਹੀਦੀ ਆ ਸਾਨੂੰ ਇਮਾਰਤਾਂ ਤਿਆਰ ਕਰਕੇ ਦੇ ਰਿਹਾ ਲੋਕੀ ਸ਼ਰਧਾ ਨਾਲ ਪੈਸੇ ਸ਼ਰਧਾ ਨਾਲ ਉਹਨਾਂ ਨੂੰ ਪੈਸੇ ਦਿੰਦੇ ਸ਼ਰਧਾ ਨਾਲ ਉਹਨਾਂ ਨੂੰ ਕਣਕ ਦਿੰਦੇ ਸ਼ਰਧਾ ਨਾਲ ਉਹਨਾਂ ਨੂੰ ਝੋਨਾ ਦਿੰਦੇ ਸ਼ਰਧਾ ਨਾਲ ਉਹਨਾਂ ਨੂੰ ਮਕਾਈ ਦਿੰਦੇ ਆ ਜੀ ਉਹ ਹੁਣ ਰੱਖ ਕੇ ਖਰਾਬ ਤਾਂ ਕਰ ਨਹੀਂ ਸਕਦੇ ਉਹ ਆਪਣਾ ਕੰਮ ਹੁਣ ਇਮਾਰਤਾਂ ਦੇ ਪੈਸੇ ਵੀ ਲਾਉਣੇ ਉਹਨਾਂ ਨੇ ਇਸ ਕਰਕੇ ਉਹਨਾਂ ਨੇ ਸੇਵਾ ਕੀਤੀ ਕਾਰ ਸੇਵਾ ਵਾਲਿਆਂ ਨੇ ਇਕੱਠੀ ਕੀਤੀ ਚਲੋ ਜੇ ਕਿਸੇ ਨੇ ਸ਼ਿਕਾਇਤ ਕਰਤੀ ਤਾਂ ਅਸੀਂ ਉਹਦੇ 'ਚ ਉਹਨੂੰ ਫਿਰ ਵੀ ਮੈਂ ਜਨੂੰ ਕੋਲ ਕਣਕ ਦੇ ਪੈਸੇ ਵਸੂਲ ਕਰਕੇ ਜਮ੍ਹਾਂ ਕਰਾ ਲਿਆ ਹੁਣ ਕਲਾਰ ਸਿੰਘ ਦੀ ਗੱਲ ਕਰਦੇ ਚਲੋ ਹਲਕਾ ਉਹਨਾਂ ਦਾ ਸੁਲਤਾਨ ਬਲੋਦੀ ਉਧਰਲੇ ਬੰਨੇ ਨੂੰ ਪੈਂਦਾ ਜੀ ਪਰ ਇਹ 'ਚ ਕਲਾਰ ਸਾਹਿਬ ਨੂੰ ਵੀ ਉਹ ਬਦਨਾਮ ਕਰ ਰਿਹਾ ਕਲਾਰ ਸਾਹਿਬ ਵੀ ਸਾਡੇ ਕੋਈ ਇਲੈਕਟਿਵ ਮੈਂਬਰ ਰਹਿ ਚੁੱਕੇ ਅੱਜ ਵੀ ਉਹ ਸੇਵਾ ਕਰ ਰਹੇ ਮੈਂ ਤਾਂ ਉਸ ਬੰਦੇ ਨੂੰ ਕਦੀ ਪ੍ਰਸ਼ਾਦਾ ਛਕਦਾ ਨਹੀਂ ਤੇ ਵੇਖਿਆ ਵੀ ਉਹ ਮਤਲਬ ਵੀ ਪ੍ਰਸ਼ਾਦਾ ਵੀ ਸਾਡੇ ਨਾਲ ਬਹਿ ਕੇ ਮਜਾ ਕੇ ਉਹ ਛਕਦਾ ਉਹ ਲੰਗਰ ਛਕ ਲੇ ਮੈਂ ਕਦੇ ਉਹਨੂੰ ਛਕਦੇ ਨਹੀਂ ਨਾ ਉਹਨੇ ਕਦੀ ਸਾਡੇ ਕੋਲ ਗੱਡੀ ਵਰਤਣ ਦੀ ਕੋਸ਼ਿਸ਼ ਕੀਤੀ ਹੈ ਜੇ ਕਈ ਬੰਦੇ ਨੇ ਸਾਡੇ ਕੋਲ ਮਤਲਬ ਮੈਂਬਰ ਐਵੇਂ ਜੋ ਮਰਜ਼ੀ ਆਖੀ ਜਾਈਏ ਤੇ ਇਹਨਾਂ ਬੰਦਿਆਂ ਦਾ ਕੋਈ ਇਹਨਾਂ ਦਾ ਕੋਈ ਚੋਰੀ ਦਾ ਮਸਲਾ ਨਹੀਂ ਹੈ ਪਰ ਦੁੱਖ ਉਦੋਂ ਲੱਗਦਾ ਜਦੋਂ ਇਹੋ ਜਿਹੇ ਸੰਸਥਾ ਦੇ ਧਾਰਮਿਕ ਬੰਦਿਆਂ ਨੂੰ ਜਾਣ ਬੁੱਝ ਕੇ ਬਦਨਾਮ ਕੀਤਾ ਜਾਵੇ ਇਹ ਜੇ ਇਹਨਾਂ ਨੂੰ ਜਾਪਦਾ ਇਹ ਸਾਬਤ ਕਰ ਦੇਣ ਵੀ ਆਹ ਚੋਰੀ ਇਹਨਾਂ ਨੇ ਕਰਵਾਈ ਇੱਕ ਨਾ ਸਾਡਾ ਸੁਭਾਅ ਆ ਕਿ ਨੈਗੇਟਿਵਿਟੀ ਜੋ ਕੋਈ ਵੀ ਮੰਨ ਲਓ ਜੇ ਕੋਈ ਕਿਸੇ ਨੂੰ ਕਿਸੇ ਦੀ ਤਾਰੀਫ ਕਰ ਰਿਹਾ ਜਾਂ ਕੋਈ ਕਿਸੇ ਦਾ ਪੱਖ ਪੇਸ਼ ਕਰ ਰਿਹਾ ਉਹ ਵੀਡੀਓ ਸੋਸ਼ਲ ਮੀਡੀਆ ਵੀ ਕਦੀ ਹਾਈਲਾਈਟ ਨਹੀਂ ਕਰਦਾ ਜੋ ਜਿਹੜੀ ਵੀਡੀਓ 'ਚ ਕੋਈ ਕਿਸੇ ਦੂਜੇ ਧਿਰ ਨੂੰ ਗਾਲਾਂ ਕੱਢ ਰਿਹਾ ਜਾਂ ਕਿਸੇ ਦੂਜੇ ਧਿਰ ਨੂੰ ਬਦਨਾਮ ਕਰ ਰਿਹਾ ਉਹ ਵੀਡੀਓ ਬਹੁਤ ਹਾਈਲਾਈਟ ਹੁੰਦੀ ਹੈ ਲੋਕ ਉਹਨੂੰ ਸੁਣਦੇ ਨੇ ਲੋਕ ਉਹਦੇ ਪਿੱਛੇ ਸੱਚਾਈ ਜਿਹੜੀ ਜਾਣਨਾ ਚਾਹੁੰਦੇ ਨੇ ਇਹ ਕਾਰਨ ਹੁੰਦਾ ਹੈ ਕਿ ਕਿਸੇ ਨੂੰ ਗਾਲਾਂ ਕੱਢ ਕੇ ਬਹੁਤ ਜਲਦੀ ਪਾਪੂਲਰ ਹੋਇਆ ਜਾਂਦਾ ਦੇਖੋ ਹੜ੍ਹ ਆਏ ਜੀ ਪਟਿਆਲੇ ਤੋਂ ਸ਼ੁਰੂ ਹੋਏ ਅੱਜ ਤਰਨ ਤਰਨ ਤੱਕ ਹਾਲਾਤ ਹੜ੍ਹ ਦੇ ਹਾਲਾਤ ਬਣ ਗਏ ਨੇ ਜੀ ਕੱਲ੍ਹ ਇੱਥੇ ਛੋਟੇ ਪਿੰਡਾਂ ਦੀ ਮਾਨੋਚਾਲ ਪਿੰਡ ਤਰਨ ਤਰਨ ਉੱਥੇ ਰੋਈ ਰੁੜ ਗਈ ਉੱਥੋਂ ਤੱਕ ਹੜ੍ਹ ਆ ਗਏ ਇਹ 10-15 ਦਿਨ ਦਾ ਪ੍ਰੋਸੈਸ ਜਿਹੜਾ ਚੱਲ ਰਿਹਾ ਤੁਸੀਂ ਦੱਸੋ ਵੀ ਕੋਈ ਮੁਲਾਜ਼ਮ ਸਾਡੇ ਨੇ ਨਾ ਕੀਤੀ ਵੀ ਮੈਂ ਲੰਗਰ ਵਰਤਾਉਣ ਨਹੀਂ ਜਾਣਾ ਹੁੰਦਾ ਲੰਗਰ ਲੈ ਕੇ ਪਾਣੀ 'ਚ ਜਾ ਰਹੇ ਨੇ ਭਾਵੇਂ ਉਹਨਾਂ ਦਾ ਮੈਂਬਰ ਵੀ ਹੋਣਗੇ ਮੈਂਬਰ ਸਾਹਿਬ ਵੀ ਜਾ ਰਹੇ ਨੇ ਪਰ ਜਿਹੜਾ ਪਹਿਲ ਕਦਮੀ ਕੀਤੀ ਆ ਉਹ ਸਾਡੇ ਮੈਂਬਰਾਂ ਨੇ ਸਾਡੇ ਲਾਂਗਰੀਆਂ ਨੇ ਸਾਡੇ ਸੇਵਾਦਾਰਾਂ ਨੇ ਕੋਈ ਨਾ ਨਹੀਂ ਕਿਸੇ ਨੂੰ ਕੀਤੀ ਮੇਰੇ ਕੋਈ ਸ਼ਿਕਾਇਤ ਇੱਥੇ ਨਹੀਂ ਪੁੱਜੀ ਮੈਂ ਅਮਲਾ ਦਾ ਇੰਚਾਰਜ ਬੈਠਾ ਤੇ ਆਹ ਬੰਦਾ ਜਿਹੜਾ ਲੰਗਰ ਵਰਤਾਉਣ ਤੋਂ ਸਾਡੇ ਆਖੇ ਨਹੀਂ ਲੱਗਾ ਜਾਂ ਉਹ ਰਾਤ ਨਹੀਂ ਆਇਆ ਦਿਨੇ ਨਹੀਂ ਆਇਆ ਰਾਤ ਸਦਿਆ ਉਹਨੂੰ ਰਾਤ ਨਹੀਂ ਬਿਲਕੁਲ ਨਹੀਂ ਇੱਕ ਵੀ ਸ਼ਿਕਾਇਤ ਸਾਡੇ ਕੋਲ ਨਹੀਂ ਪੁੱਜੀ ਮੈਂਬਰਾਂ ਦੀ ਕਿ ਸਾਡੇ ਬੰਦੇ ਆਖੇ ਲੱਗਦੇ ਇੱਕੋ ਹੀ ਗੱਲ ਪੁੱਜਦੀ ਰਹੀ ਆ ਵੀ ਸਾਡੇ ਜਿਹੜੇ ਜੀ ਉਹ ਸੇਵਾਦਾਰ ਜੋ ਉੱਥੇ ਅਸੀਂ ਲਾਇਆ ਉਹ ਲੱਗ ਰਹੇ ਨੇ ਬਿਲਕੁਲ ਜਦੋਂ ਹੜ੍ਹਾਂ ਦੀ ਸਥਿਤੀ ਬਣੀ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਹਿਲ ਕੀਤੀ ਗਈ ਭਾਵੇਂ ਹੋਰ ਸੰਸਥਾਵਾਂ ਬਾਅਦ ਵਿੱਚ ਅੱਗੇ ਜਿਸ ਦਿਨ ਪਹਿਲਾ ਦਿਨ ਸੀ ਉਸੇ ਦਿਨ ਸਭ ਧਾਮੀ ਸਾਹਿਬ ਦਾ ਫੋਨ ਆ ਗਿਆ ਦਫ਼ਤਰ ਵੀ ਜਿੰਨਾ ਵੀ ਪ੍ਰਾਪਤ ਨੰਬਰ ਜਾਰੀ ਕਰੋ ਸਾਡੇ ਸੈਕਟਰੀਆਂ ਨੇ ਤੁਹਾਡੇ ਰਾਹੀਂ ਜਾਂ ਹੋਰ ਕੇ ਰਾਹੀਂ ਨੰਬਰ ਜਾਰੀ ਕਰਵਾਏ ਗਏ ਵੀ ਜਿਹੜਾ ਵੀ ਜਿਸ ਬੰਦੇ ਨੂੰ ਲੋੜ ਆ ਉਹ ਆਪਣੇ ਨੰਬਰ ਜਿਹੜੇ ਉਹ ਇਹਨਾਂ ਨੇ ਡਾਇਲ ਕਰੇ ਤੇ ਇਹਨਾਂ ਨਾਲ ਸੰਪਰਕ ਕਰਕੇ ਕਿਸੇ ਨੂੰ ਰਾਸ਼ਨ ਦੀ ਲੋੜ ਆ ਕਿਸੇ ਦੀ ਰਹਿਸ਼ ਦੀ ਲੋੜ ਆ ਜੇ ਕੋਈ ਪਾਣੀ 'ਚ ਫਸਿਆ ਕੱਢ ਕੇ ਲਿਆਉਣ ਦੀ ਗੱਲ ਆ ਦੇਖੋ ਸ਼੍ਰੋਮਣੀ ਗੁਰਦੁਆਰਾ ਕੱਢੀ ਕਦੀ ਢਿੱਲ ਨਹੀਂ ਕਰਦੀ ਇਹੋ ਜਿਹੇ ਕੰਮ ਦੀ ਗੱਲ ਇੱਕ ਹੋਰ ਮੁੱਦਾ ਆ ਗਿਆ ਸਮਝੇਤਾ ਆ ਗਿਆ ਜਿਹੜਾ ਸਭ ਤੋਂ ਦੁਖਦਾਈ ਮੈਂ ਮਹਿਸੂਸ ਕਰਦਾ ਉਸ ਮੀਟਿੰਗ ਦੇ ਵਿੱਚ ਮੈਂ ਵੀ ਬੈਠਾ ਮੇਰੇ ਸਤਿਕਾਰਯੋਗ ਆ ਮੇਰੀ ਸਾਰੀ ਬ੍ਰਾਂਚ ਬੈਠੀ ਆ ਮੇਰੇ ਕੋਲ 50 ਬੰਦੇ ਨੇ ਆ ਬ੍ਰਾਂਚ ਦੇ ਵਿੱਚ 50 ਦੇ ਨਾਲ ਵਿੱਚ ਜੇ 2-4 ਛੁੱਟੀ ਦੇ ਹੋਣਗੇ 47-48 ਲੈ ਕੇ ਮੈਂ ਤੇਜਾ ਸਮੁੰਦਰੀ ਹਾਲ 'ਚ ਪੁੱਜਾਂ ਜੀ ਮਾਨਯੋਗ ਪ੍ਰਧਾਨ ਸਾਹਿਬ ਨੇ ਇਹ ਗੱਲ ਉੱਥੇ ਕਹੀ ਆ ਵੀ ਹੜ੍ਹਾਂ ਦੀ ਸਥਿਤੀ ਆ ਗਈ ਆ ਆਪਾਂ ਸਾਰੇ ਰਲ ਮਿਲ ਕੇ ਇਹਨੂੰ ਸਿਰੇ ਲਾਉਣਾ ਤੇ ਤਗੜੇ ਹੋ ਕੇ ਕੰਮ ਕਰੋ ਜੀ ਹੋਰ ਕਿ 2-4 ਸਾਡੀਆਂ ਦਫ਼ਤਰੀ ਗੱਲਾਂ ਹੋਣਗੀਆਂ ਕੀਤੀਆਂ ਹੋਣਗੀਆਂ ਜੀ ਉੱਥੇ ਇੱਕ ਸਾਡੇ ਜਿਹੜੇ ਸਤਿਕਾਰਯੋਗ ਇੱਥੇ ਨਾ ਬਹੁਤ ਬੜੇ ਲਿਖੇ ਇਨਸਾਨ ਵੀ ਪੁਰਾਣੇ ਰਿਟਾਇਰ ਹੋਏ ਆ ਜੀ ਜਿਨ੍ਹਾਂ ਸਰਦਾਰ ਜੁਗਿੰਦਰ ਸਿੰਘ ਉਸ ਸੋਸਾਇਟੀ ਦੇ ਐਸੋਸੀਏਸ਼ਨ ਦੇ ਪ੍ਰਧਾਨ ਨੇ ਸਰਦਾਰ ਸਤਵੀਰ ਸੋਣੀ ਹੋਰ ਕਾਫੀ ਬੰਦੇ ਉਹਨਾਂ ਕੋਲ ਰਿਟਾਇਰ ਮੁਲਾਜ਼ਮਾਂ ਨੇ ਕੁਝ ਬਣਾਇਆ ਦਫ਼ਤਰ ਉਹਨਾਂ ਦਾ ਵਧੀਆ ਕਾਰਜਕਾਰ ਜੇ ਇਹੋ ਉਹਨਾਂ ਨੇ 51,000 ਰੁਪਇਆ ਸਾਨੂੰ ਹੜ੍ਹਾਂ ਪੀੜ ਹੜ੍ਹ ਪੀੜਤਾ ਹੜ੍ਹ ਦੀ ਸਥਿਤੀ ਲਈ ਦਿੱਤਾ ਜਮ੍ਹਾਂ ਕਰਵਾਇਆ ਹੜ੍ਹ ਪੀੜਤਾ ਇੱਕ 52 ਸਰਦਾਰ ਜਸਵਿੰਦਰ ਸਿੰਘ ਸ਼ਹੂਰ ਬੜੇ ਸਤਿਕਾਰਯੋਗ ਸਾਡੇ ਹੈੱਡ ਪ੍ਰਚਾਰਕ ਰਿਟਾਇਰ ਹੋਏ ਨੇ ਉਹਨਾਂ ਨੇ ਆਪਣੇ ਪਰਸਨਲ ਅਕਾਊਂਟ ਦੇ ਵਿੱਚੋਂ 51,00,000 ਰੁਪਇਆ ਦਿੱਤਾ ਜੀ ਫਿਰ
जी सेक्रेटरी जगह ਤੁਸੀਂ ਮੈਨੂੰ ਜਗਾਰਾ ਮੈਂ ਤੁਹਾਨੂੰ ਸਟੇਜ ਤੇ ਪੁੱਛ ਲੈਣਾ ਤੁਸੀਂ ਅਸੀਂ ਉੱਥੇ ਘੱਟੋ ਘੱਟ ਵੀ ਹਾਲ ਦੇ ਵਿੱਚ 1500 ਬੰਦਾ 1400 ਬੰਦਾ ਬੈਠਦਾ ਜੀ ਜਦੋਂ 1000 1200 ਬੰਦਾ ਅਸੀਂ ਇਕੱਠੇ ਸੀ ਉੱਥੇ ਜੀ ਸਟਾਫ ਮੈਂਬਰ ਜੀ ਉੱਚ ਕੋਈ ਮੈਂਬਰ ਨਹੀਂ ਸੀ ਹੈਗਾ ਇੱਕ ਦੋ ਮੈਂਬਰਾਂ ਨੂੰ ਛੱਡ ਕੇ ਜੀ ਉਹਨਾਂ ਨੇ ਕਿਹਾ ਜੀ ਸਾਡੀ ਇੱਕ ਦਿਨ ਦੀ ਤਨਖਾਹ ਜਿਹੜੀ ਇਸ ਜਿਹੜਾ ਹੜਪੀੜ ਫੰਡਾਂ ਦੇ ਵਿੱਚ ਕੱਟ ਲਈ ਜਾਵੇ ਜੀ ਅਸੀਂ ਨਾਲ ਸਹਿਯੋਗ ਦਿੱਤਾ ਉਹਨਾਂ ਸੈਕਟਰੀ ਦੇ ਨਾਲ ਕੋਈ ਸਾਡੇ ਤੇ ਦਬਾਅ ਨਹੀਂ ਹੈਗਾ ਪ੍ਰਧਾਨ ਵੱਲੋਂ ਕਿਸੇ ਮੈਂਬਰ ਗਰੇਵਾਲ ਵੱਲੋਂ ਜਾਂ ਕਲਾਰ ਸਾਹਿਬ ਵੱਲੋਂ ਜਾਂ ਉੱਥੇ ਜਿਹੜੇ ਹੋਰ ਬੰਦੇ ਮੈਂਬਰ ਬਾਹਰ ਬੈਠੇ ਹੋਣਗੇ ਜਾਂ ਆਨੂੰ ਤੇ ਹਾਨੂੰ ਦੇ ਇੱਕ ਦਿਨ ਦਾ ਦੁੱਖ ਨਹੀਂ ਹੈਗਾ ਇੱਕ ਦਿਨ ਤਨਖਾਹ ਜੇ ਸਾਡੀ ਸਾਡੇ ਘਰ 'ਚ ਰਹਿਣੀ ਆ ਇੱਥੋਂ ਜੇ ਸੰਗਤ ਵਾਸਤੇ ਜਾਂਦੀ ਸਾਨੂੰ ਕੀ ਤਰਾਜ ਆ ਜੀ ਇਹ ਕਹਿ ਰਹੇ ਨੇ ਤੂੰ ਧੱਕੇ ਨਾ ਕੱਟੀ ਜੀ ਇਹ ਤਾਂ ਕਹਿ ਰਹੇ ਨੇ ਧੱਕੇ ਨਾ ਕੱਟੀ ਆ ਹੋ ਸੁਣੋ ਜੀ ਅੱਜ ਧੱਕੇ ਨਾ ਕੱਟੀ ਜੀ ਇਹਦੇ ਕਹਿਣ ਨਹੀਂ ਮੰਨਣ ਨਹੀਂ ਮੰਨਦੇ ਨਹੀਂ ਜੀ ਤੇ ਜਿਸ ਦਿਨ ਗੁਰੂ ਰਾਮਦਾਸ ਦੇ ਲੰਗਰ ਦੇ ਵਿੱਚ ਸੇਵਾ ਚੱਲਦੀ ਸੀ ਉੱਥੇ ਵੀ ਅਸੀਂ ਇੱਕ ਦਿਨ ਦੀ ਤਨਖਾਹ ਦੇ ਕੇ ਇੱਕ ਦਿਨ ਦਾ ਲੰਗਰ ਚਲਾਉਂਦੇ ਰਹੇ ਜੀ ਵੀ ਸਾਡੇ ਉੱਥੇ ਜਿਹੜੇ ਦਸਵੰਦ ਉੱਥੇ ਨਿਕਲ ਜੇ ਬਿਲਕੁਲ ਮੈਂਬਰਾਂ ਨੇ ਚਲਾਇਆ ਜੀ ਉਸ ਤੋਂ ਬਾਅਦ ਉਸੇ ਰੋ ਰੀਤ ਨਾਲ ਹੀ ਸ਼੍ਰੋਣੀਗੜੀ ਦੇ ਮੁਲਾਜ਼ਮਾਂ ਨੇ ਚਲਾਇਆ ਇੱਥੇ ਖੰਡ ਪਾਠ ਸਾਹਿਬ ਕਰਾਉਂਦੇ ਰਹੇ ਉਦੋਂ ਵੀ ਅਸੀਂ ਇੱਕ ਦਿਨ ਤਨਖਾਹ ਦਿੰਦੇ ਉਦੋਂ ਨਾਲ ਹੀ ਪੱਤਰਕਾਰ ਸਾਹਿਬ ਬੋਲੇ ਅੱਜ ਇਹਨਾਂ ਕੋਲ ਬੰਦੇ ਪਹੁੰਚ ਗਏ ਵੀ ਸਾਡੇ ਧੱਕੇ ਨਾਲ ਤਨਖਾਹ ਦਿੱਤੀ ਗਈ ਆ ਪਰ ਮੈਂ ਕਹਿੰਦਾ ਵੀ ਅਸੀਂ ਜਿੰਨੇ ਕਿ ਇੱਥੇ ਦਫ਼ਤਰ ਦੇ ਅਧਿਕਾਰੀ 1400-1500 ਬੰਦੇ ਇੱਕ ਬੰਦੇ ਨੇ ਵਿਰੋਧ ਤਾਂ ਨਹੀਂ ਕੀਤੀ ਤੇ ਫਿਰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਜੇ ਉਹਦੇ ਕੋਈ ਪਰਸਨਲ ਬੰਦੇ ਉਹਦੇ ਕੋਲ ਜਾਂਦੇ ਆ ਵੀ ਬੜੇ ਦੁਖੀ ਇੱਕ ਦਿਨ ਦੇ ਤਨਖਾਹ ਕਰ ਰਹੇ ਤੇ ਉਹ ਲਿਖ ਕੇ ਸੈਕਟਰੀ ਨੂੰ ਦੇ ਦੇ ਨਹੀਂ ਬੇਨਤੀ ਕਰ ਦਾਂਗੇ ਪ੍ਰਧਾਨ ਸਾਹਿਬ ਨੂੰ ਸੈਕਟਰੀ ਨੂੰ ਵੀ ਇਹਨਾਂ ਲੋਕ ਗਰੀਬ ਆਦਮੀ ਆ ਜੇ ਨਹੀਂ ਕਟਾਉਣੇ ਜੇ ਰਹਿਣ ਦਿਓ ਕਰ ਦਿਓ ਵੀ ਇੱਕ ਦਿਨ ਦੀ ਤਨਖਾਹ ਦਿੰਦੇ ਠੀਕ ਨਹੀਂ ਹੈਗੇ ਜੇ ਨਹੀਂ ਦਿੰਦੇ ਜੇ ਨਾ ਦੇਣ ਉਹ ਲਿਖ ਕੇ ਹੁਣ ਇੱਥੇ ਬੀਮਾ ਹੁੰਦਾ ਜੀ ਬੀਮਾ ਹੁੰਦਾ ਤੇ ਸ਼੍ਰੋਮਣੀ ਗੁਰਦੁਆਰਾ ਪੰਡਿਤ ਦਾ ਪ੍ਰਧਾਨ ਨੂੰ ਕੋਈ ਉਸ ਚੀਜ਼ ਨਾਲ ਫਾਇਦਾ ਨਹੀਂ ਹੁੰਦਾ ਉਹਨੇ ਕੋਈ ਉਹਦੇ ਕੰਪਨੀ ਲੈਣੀ ਹੁੰਦੀ ਹੈ ਹਰ ਸਾਲ ਬੀਮਾ ਕਰਦਾ ਮੇਰਾ ਵੀਰ ਬੀਮੇ ਨੂੰ ਡੀਲ ਕਰਦਾ ਜੀ ਜੇ 26000 ਰੁਪਿਆ ਕੰਪਨੀ ਲੈਣਾ ਤੇ 5 ਜੀ ਕਵਰ ਕਰਨੇ ਆ ਤੇ 13000 ਤੇ ਸ਼੍ਰੋਮਣੀ ਕਮੇਟੀ ਪਾਉਂਦੀ 13 ਹੀ ਅਸੀਂ ਪਾਉਣ ਲੈਣਾ ਤੇ 5 ਜੀਆਂ ਨੂੰ 13000 ਜਾਂ ਕਿੰਨਾ ਆਇਆ ਸਾਨੂੰ ਕਿੰਨਾ ਹੈ ਸਾਨੂੰ ਤੇ 5 ਜੀਆਂ ਨੂੰ ਆਇਆ ਤੇ 3 ਲੱਖ ਦਾ ਮੈਡੀਕਲ ਕਲੇਮ ਆ ਸਾਡਾ ਜੀ ਜੋ ਸ਼੍ਰੋਮਣੀ ਗੁਰਦੁਆਰਾ ਪੰਡਿਤ ਦੇ ਮੁਲਾਜ਼ਮਾਂ ਨੂੰ ਦੇ ਰਹੀ ਆ ਮੈਨੂੰ ਉੱਥੇ ਮਹਿਸੂਸ ਹੁੰਦਾ ਵੀ ਹੋਰ ਕੋਈ ਸੰਸਥਾ ਜਾਂ ਕੋਈ ਪ੍ਰਾਈਵੇਟ ਹੋਰਦਾਰਾ ਸਰਕਾਰ ਨੂੰ ਮੈਂ ਕਹਿ ਸਕਦਾ ਮੈਂ ਸਰਕਾਰ 'ਚ ਰਿਹਾ ਨਹੀਂ ਨਾ ਮੇਰਾ ਕੋਈ ਪਿਓ ਨੌਕਰੀ ਕਰਦਾ ਰਿਹਾ ਨਾ ਮੇਰੀ ਮਾਂ ਨੇ ਜੁੜੀ ਕੀ ਸਹੂਲਤਾਂ ਮੈਨੂੰ ਨਹੀਂ ਪਤਾ ਜੀ ਮੈਨੂੰ ਜੋ ਸ਼੍ਰੋਮਣੀ ਗੁਰਦੁਆਰਾ ਪੰਡਿਤ ਕਮੇਟੀ ਜਾਪਦੀ ਵੀ ਇਹਦੇ ਨਾਲ ਦੀ ਕਿਤੇ ਸੰਸਥਾ ਨਹੀਂ ਹੋ ਸਕਦੀ ਇਹ ਸੰਸਥਾ ਨੂੰ ਨਾ ਬਦਨਾਮ ਕਰੀਏ ਇਹ ਸੰਸਥਾ ਅੱਜ ਵੀ ਤੁਹਾਡੇ ਨਾਲ ਖੜੀ ਆ ਕੱਲ੍ਹ ਵੀ ਖੜੀ ਰਹੂਗੀ ਜੀ ਇੱਥੇ ਸਰਕਾਰਾਂ ਨੇ ਬੰਦ ਕਰਤਾ ਕਈ ਤਰ੍ਹਾਂ ਦੇ ਸਕੀਮਾਂ ਜੀ ਪਰ ਸਾਡੀਆਂ ਅੱਜ ਵੀ ਸਹਾਇਤਾ ਜਿਹੜੀਆਂ ਗਰੀਬ ਘਰਾਂ 'ਚ ਜਾਂ ਹੋਰ ਕਿਤੇ ਜਾਂ ਕੋਈ ਗੁਰਦੁਆਰੀ ਇਮਾਰਤ ਬਣਦੀ ਹੈ ਉਹ ਜਾ ਰਹੀਆਂ ਜੀ ਮੇਰੀ ਅੱਜ ਲਾਸਟ ਬੇਨਤੀ ਆ ਮੇਰੀ ਲਾਸਟ ਇੱਕ ਰਿਕੁਐਸਟ ਉਸ ਵੀਰ ਨੂੰ ਜੀ ਵੀ ਜਿਹੜੇ ਬੰਦੇ ਇੱਕ ਦਿਨ ਦੀ ਤਨਖਾਹ ਨਹੀਂ ਦੇਣੀ ਚਾਹੁੰਦੇ ਉਹ 28 ਤਰੀਕ ਤੱਕ ਆਪਣੀ ਲਿਖਤ ਜਿਹੜੀ ਆਪਣੇ ਮੈਂਬਰਾਂ ਨੂੰ ਦੇ ਦੇਣ ਜੀ ਅਸੀਂ ਪ੍ਰਧਾਨ ਸਾਹਿਬ ਨੂੰ ਬੇਨਤੀ ਕਰ ਦਿਆਂਗੇ ਜੇ ਨਹੀਂ ਪ੍ਰਧਾਨ ਸਾਡੇ ਨਾਲ ਸਹਿਮਤ ਤਾਂ ਉਹਨਾਂ ਨੂੰ ਬੇਨਤੀ ਕਰਦਾ ਮੇਰੀ 2 ਦਿਨ ਦੀ ਹੋਰ ਕੱਟ ਲਓ ਇਹਨਾਂ ਦੀ ਜਿਹੜੀ ਆ ਇਹਨਾਂ ਨੂੰ ਵਿਚਾਰਿਆਂ ਨੂੰ ਮਾਫ਼ ਕਰ ਦਿਓ ਜੇ ਪੱਤਰਕਾਰ ਨਹੀਂ ਉਹ ਪੱਤਰਕਾਰ ਕੋ ਜੇ ਅਗਰ ਆਉਂਦੇ ਆ ਉਹ ਤੁਹਾਡੇ ਕੋਲ ਜਾਣ ਆਪਾਂ ਮਾਫ਼ ਕਰ ਦਿੰਦੇ ਜੀ ਇਹਦੇ 'ਚ ਕੋਈ ਵੱਡੀ ਪ੍ਰੋਬਲਮ ਨਹੀਂ ਹੈਗੀ ਤੁਸੀਂ ਇਸ ਪੂਰੇ ਜਿਹੜੇ ਮਾਮਲੇ ਜੋ ਥੋੜੇ ਦਿਨਾਂ ਤੋਂ ਸਾਰਾ ਕੁਝ ਚੱਲ ਰਿਹਾ ਵਾ ਵੱਖਰੇ ਵੱਖਰੇ ਮਸਲਿਆਂ ਨੂੰ ਲੈ ਕੇ ਜੋ ਸ਼ਬਦ ਤੱਤ ਪੇਸ਼ ਕੀਤੇ ਜਾਂਦੇ ਨੇ ਜਾਂਦੇ ਜਾਂਦੇ ਤੁਸੀਂ ਕੀ ਕਹਿਣਾ ਚਾਹੋਗੇ ਉਸ ਪੱਤਰਕਾਰ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਜੋ ਚਿੱਠੇ ਤੂੰ ਖੋਲਣੇ ਖੋਲ ਮੈਂ ਡੱਕ ਨਹੀਂ ਸਕਦਾ ਪਰ ਖੋਲ ਇੱਕ ਤੇ ਖੋਲ ਸੱਚ ਦੂਜੀ ਖੋਲਣ ਤੋਂ ਪਹਿਲਾਂ ਵੈਲਡਿੰਗ ਆਪਦੀ ਸੁਧਾਰਨ ਦੀ ਕੋਸ਼ਿਸ਼ ਕਰ ਅਸੀਂ ਗੁਰੂ ਦੇ ਸਿੱਖ ਹਾਂ ਮਾੜੇ ਹਾਂ ਚੰਗੇ ਹੈ ਗੁਰੂ ਦੇ ਹਾਂ ਜੀ ਉਸ ਤਰੀਕੇ ਨਾਲ ਬੋਲ ਜਿਸ ਤਰੀਕੇ ਨਾਲ ਸਾਡੀ ਸਿੱਖ ਰਹਿਤ ਮਰਜ਼ਾਦਾ ਦੇ ਵਿੱਚ ਆਉਂਦਾ ਜੀ ਆਪ ਉਹ ਬੰਦਾ ਜਿਸ ਤਰ੍ਹਾਂ ਦਾ ਵੀ ਹੈਗਾ ਸ਼੍ਰੋਮਣੀ ਕਮੇਟੀ ਦੇ ਵੋਟਰ ਨਹੀਂ ਬਣ ਸਕਦਾ ਉਹ ਜੀ ਜੇ ਭਗਵੰਤ ਮਾਨ ਨਹੀਂ ਬਣ ਸਕਦਾ ਬਣੇ ਵੀ ਨਹੀਂ ਸਕਦਾ ਜੀ ਕਿਉਂਕਿ ਦਾੜੀ ਕੱਟੀ ਹੋਈ ਗੱਲ ਹੈ ਨਾ ਪਤਾ ਮੈਂ ਇੱਕ ਪ੍ਰੋਫੈਸਰ ਮਨਜੀਤੋਂ ਦੀ ਕੱਲ ਸੁਣੀ ਵੀਡੀਓ ਜੀ ਮੈਂ ਉਹ ਤਾਂ ਧੰਨਵਾਦੀ ਆ ਬੜੀ ਉਹਨਾਂ ਨੇ 2-4 ਮਿੰਟ ਦੇ ਵਿੱਚ ਸਾਫ ਸੁਥਰੀ ਗੱਲ ਕਰਤੀ ਵੀ ਜੇ 92 MLA ਲੈ ਕੇ ਸਦਾ ਭਗਵੰਤ ਮਾਨ ਨੇ ਸਰਕਾਰ ਬਣਾ ਲਈ ਆ ਜੀ ਤੇ ਉਹ ਆਪਣੇ ਰਹਿਤ 'ਚ ਆ ਜੇ ਆਪਣੀ ਵੋਟ ਬਣਾਵੇ ਮੈਂਬਰ ਬਣੇ ਤੇ ਪ੍ਰਧਾਨ ਬਣ ਜੇ ਸੁਧਾਰ ਕਰ ਲੇ ਬੜੀ ਵਧੀਆ ਉਹ ਗੱਲ ਠੀਕ ਹੈ ਵੀ ਇੱਥੇ ਆ ਕੇ ਸੁਧਾਰ ਕਰ ਲੇ ਜੇ ਪੰਜਾਬ ਦਾ ਸੁਧਾਰ ਹੋ ਚੁੱਕਾ ਤੇ ਇਧਰ ਕਰ ਲੈਣ ਸਾਨੂੰ ਕੀ ਇਤਰਾਜ਼ ਆ ਅਸੀਂ ਤਾਂ ਮੁਲਾਜ਼ਮ ਆ ਅਸੀਂ ਸਹਿਯੋਗ ਦੇਵਾਂਗੇ ਪਰ ਸਹਿਯੋਗ ਅਸੀਂ ਸਾਨੂੰ ਦੁੱਖ ਇਹ ਚੀਜ਼ ਦਾ ਲੱਗਦਾ ਮਨਦੀਪ ਜੀ ਕਿ ਸਾਡਾ ਪ੍ਰਧਾਨ ਚੋਰ ਹੀ ਨਹੀਂ ਹੈਗਾ ਤੇ ਤੂੰ ਚੋਰ ਸਾਬਤ ਕਰੀ ਜਾਂ ਫਿਰ ਉਹਨੂੰ ਉਹਦੀ ਵਰਡਿੰਗ ਇਹੋ ਜਿਹੀ ਬੋਲਦੇ ਵੀ ਸਾਡੇ ਮੂੰਹੋਂ ਕੰਨਾਂ ਨੂੰ ਸੁਣਨੀ ਔਖੀ ਬੋਲਣੀ ਤਾਂ ਕੀ ਉਹਨੂੰ ਜੀ ਕੀ ਦਰਾਈ ਉਹਨਾਂ ਦਾ ਜੀ ਜੀ ਬਿਲਕੁਲ ਜੀ ਦੁੱਖ ਲੱਗਦਾ ਹੈ ਸੋ ਇਹ ਸਨ ਸਰਦਾਰ ਗੁਰਨਾਮ ਸਿੰਘ ਜੀ ਜਿਹੜੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਮਲਾ ਵਿਭਾਗ ਦੇ ਇੰਚਾਰਜ ਨੇ ਇਹਨਾਂ ਵੱਲੋਂ ਜਿਹੜੇ ਤੱਥ ਪੇਸ਼ ਕੀਤੇ ਗਏ ਨੇ ਉਹ ਜਿਹੜੇ ਇਹਨਾਂ ਕੋਲ ਸਾਰੀਆਂ ਫਾਈਲਾਂ ਮੌਜੂਦ ਨੇ ਰਿਕਾਰਡ ਮੌਜੂਦ ਨੇ ਉਸ ਦੇ ਆਧਾਰ ਤੇ ਪੇਸ਼ ਕੀਤੇ ਗਏ ਨੇ ਇਹਨਾਂ ਵੱਲੋਂ ਜਵਾਬ ਦਿੱਤਾ ਗਿਆ ਹੈ
जो भी मसला उठता है वह रिकॉर्ड जरा सारा वो अमला विभाग के कोल ही आता है पी के जो भी पड़ताल होनी है ज किस मुलाजम सस्पेंड किया जाना है सो सारे रिकॉर्डा के नाल इन्होंने जवाब दिता है तो स्पष्ट किया है कि श्रोमणी गुरुद्वारा प्रबंधक कमेटी जरा सिखा की संस्था है तो इस विच नहीं इन्होंने इतों इनकारी नहीं हो क्योंकि माड़ा नहीं होएगा कुछ वालों समय समय से कीतिया कुताहिया के आधार से उन्होंने कार्रवाई की जाती है समय समय से जो भी मसले सामने आते रहते हैं पर इस तरह बिना तत्थों तो गलत तत्थ पेश करके असी किसी से भी इस तरह बेबुनियाद इल्जाम जोड़े वो नहीं लगा सकते सो सोशल मीडिया जोड़े अपरेट करते हैं क्योंकि बहुत सिंपल हो गया सोशल मीडिया के उत्ते असं अपनी गलू रख सकते हैं तो इस गल का असी नजायज फायदा ना उठाते हुए तत्थों के आधार से गल करिए गलत तत्थ संगत के अगे ना रखिए। वाहगुरु जी का खालसा वाहगुरु जी।